हेलो स्टूडेंट्स, वेलकम टू सावल क्लासेस। सावल क्लासेस की ओर से हिस्ट्री की वन लाइनर लेक्चर जो है हम स्टार्ट करने जा रहे हैं, जो कि पंजाब टेट से रिगार्डिंग जो है मोस्ट इम्पोर्टेंट और यूजफुल जो है हमारे लिए होंगे। तो हमारे यहाँ सावल एकेडमी के अंदर मास्टर कैडर, पीएसटेट, सीटेट, एनटीए, यूजीसी नेट और पंजाब पटवारी की बहुत ही बढ़िया जो है तैयारी यहाँ पर करवाई जाती है। तो मास्टर कैडर से रिलेटेड बहुत सारे एग्जाम्स जो है क्लियर यहाँ पर स्टूडेंट्स करते हैं, पीएसटेट और सीटेट, इसमें भी जो है काफ़ी यूजफुल डाटा उन्हें दिया जाता है, जिसके रिगार्डिंग जो है काफ़ी स्टूडेंट्स ने यूजीसी नेट वगैरह और पंजाब टेट जो है क्वालिफाई किया। तो पंजाब पटवारी की बहुत ही बेटर ढंग से जो है यहाँ तैयारी करवाई जाती है। तो ज्वाइन अवर पेड कोर्सेज, आप लोग अगर पेड कोर्सेज ज्वाइन करना चाहते हैं तो आप सावल क्लासेस में जो अपने ज्वाइन कर सकते हैं। अगर किसी को किसी तरह की डाउट हो तो आप 9988323992 पर भी आप जो है बात करके इसके बारे में जानकारी प्राप्त कर सकते हैं। तो यहाँ पर हम जो है हिस्ट्री से रिलेटेड वन लाइनर सीरीज जो है स्टार्ट करने जा रहे हैं। तो कई बार क्या होता है कि बहुत ज़्यादा पढ़े हुए में से इतना ज़्यादा यूजफुल हमारे लिए नहीं होता है जितना कि शॉर्ट के अंदर हम कुछ कर लें। कई बार क्या होता है कि शॉर्ट के अंदर किया हुआ ज़्यादा इंपॉर्टेंट फैक्ट्स जो होते हैं वो अपने एग्जाम के अंदर आ जाते हैं। तो यहाँ पर हिस्ट्री से रिलेटेड हमने वन लाइनर सीरीज जो है स्टार्ट की, जिसमें लेक्चर वन जो है अपना डे फर्स्ट आज का रहेगा। तो यहाँ पर मैं आपको वो सब बातें बताऊंगा जो कि एग्जाम के अकॉर्डिंग बहुत ज़्यादा हेल्पफुल हमारे लिए होंगी और ये एग्जाम के अंदर जो है बहुत ज़्यादा यूजफुल भी होंगे। कई बार क्या होता है कि पिछले एग्जाम के अंदर जो डाटा होता है तो वो नेक्स्ट एग्जाम के अंदर भी जो है आ सकता है। तो यहाँ पर वन लाइनर का यही पर्पज हमारा है कि आपको अच्छे से अच्छे बहुत कम समय के अंदर जो है तैयारी करवाई जाए। तो फर्स्ट लेक्चर यहाँ पर हम स्टार्ट करते हैं। तो यहाँ पर हम देखते हैं जो हिस्ट्री है, हिस्ट्री की डेफिनेशन क्या होती है। तो एग्जाम के अंदर पीटेट के अंदर क्वेश्चन आया था कई बार, मतलब कि इतिहास की है, इतिहास इतिहास जिसको इंग्लिश के अंदर हम क्या बोलते हैं, हिस्ट्री। इतिहास नू अंग्रेजी दे विच हिस्ट्री जड़ा किया जाता है। तो यहाँ पर इम्पोर्टेंट क्वेश्चंस के बारे में हम देखते हैं कि हिस्ट्री से रिलेटेड कौन सा क्वेश्चंस आ सकता है। कि इतिहास जड़ा है एक ही है, अतीत दा अध्ययन, स्टडी ऑफ पास्ट, अतीत दा अध्ययन की है इतिहास। इतिहास शब्द जहाँ हिस्ट्री शब्द कितों बनया, इम्पोर्टेंट क्वेश्चन तो अपना केड़ा बन गया हिस्ट्री तो रिलेटेड, कि जड़ा हिस्ट्री है एक केड़ी भाषा का शब्द है तो इसका मतलब की है। हिस्ट्री शब्द जड़ा है केड़ी भाषा का शब्द है, हिस्ट्री शब्द जड़ा है यूनानी भाषा का शब्द है, केड़ी भाषा यूनानी, हिस्ट्री शब्द जड़ा है यूनानी भाषा का शब्द है, जिसका मतलब होता है छानबीन करना या फिर जांच पड़ताल करना, जांच पड़ताल करना। हिस्ट्री नाल रिलेटेड केड़ा इंपोर्टेंट क्वेश्चन अपने कोल बन गया कि हिस्ट्री शब्द जेड़ा है एक केड़ी भाषा तो लिया गया है, यह यूनानी भाषा तो लिया गया, इसका मतलब की है जांच पड़ताल करना। दूसरा इंपोर्टेंट फैक्ट अपने कोल ए आजूगा कि जेड़ा हिस्ट्री है इसका फादर कौन है, फादर ऑफ हिस्ट्री, इसका फादर ऑफ हिस्ट्री मतलब इसका पितामह जेड़ा है वो कौन है, हेरोडोट्स, हेरोडोट्स, हेरोडोट्स जेड़ा इतिहास दा पितामह मीन फादर ऑफ हिस्ट्री, किसनों क्या जाता है हेरोडोट्स। तो एक और ये रिलेटेड एक और क्वेश्चन बनता है कि हेरोडोट्स जेड़ा इसने केड़ी किताब लिखी, इसने किताब लिखी सी हिस्टोरिका ना दी इसने किताब लिखी, हेरोडोट्स दी बुक का ना है हिस्टोरिका। तो यूनानी भाषा का शब्द है हिस्ट्री, तो हेरोडोट्स इसका पितामह है, तो हिस्टोरिका नाम दी इसने जड़ी सी किताब लिखी सी। हिस्ट्री जड़ा है
ਕਾਲ ਕ੍ਰਮ ਦੇ ਅਕੋਰਡਿੰਗ ਵੀ ਇਸ ਨੂੰ ਤਿੰਨ ਪਾਰਟ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ ਤੇ ਜੇ ਆਪਾਂ ਵੇਖੀਏ ਕਿ ਲਿਖਤੀ ਦੇ ਆਧਾਰ ਤੇ ਇਹਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਤਾਂ ਵੀ ਇਹ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਸ਼ੁਰੂਆਤ ਦੇ ਵਿੱਚ ਮਾਨਵ ਦੇ ਕੋਲ ਕੋਈ ਲਿਖਤੀ ਕਲਾ ਨਹੀਂ ਸੀ ਤੇ ਉਸਨੇ ਕੀ ਕੀਤਾ ਕਿ ਲਿਖਤੀ ਕਲਾ ਜਦੋਂ ਨਹੀਂ ਸੀ ਤਾਂ ਉਸ ਟਾਈਮ ਦਾ ਇਤਿਹਾਸ ਸਾਨੂੰ ਪਤਾ ਕਰਨ ਲਈ ਜਿਹੜਾ ਵੀ ਖੁਦਾਈ ਦੌਰਾਨ ਜਾਂ ਵੈਸੇ ਮਟੀਰੀਅਲ ਪ੍ਰਾਪਤ ਹੁੰਦਾ ਹੈ ਤਾਂ ਇੱਕ ਉਹ ਇਤਿਹਾਸ ਹੁੰਦਾ ਜਿਸ ਨੂੰ ਪ੍ਰਾਗ ਇਤਿਹਾਸ ਕਹਿੰਦੇ। ਇੱਕ ਜਦੋਂ ਲਿਖਤੀ ਕਲਾ ਆ ਗਈ ਸੀ ਉਸ ਇਤਿਹਾਸ ਨੂੰ ਅੱਧ ਇਤਿਹਾਸ ਤੇ ਜਦੋਂ ਮਤਲਬ ਪੜ੍ਹਿਆ ਨਹੀਂ ਗਿਆ ਉਹ ਇਤਿਹਾਸ ਨੂੰ ਅੱਧ ਇਤਿਹਾਸ ਕਹਿ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਇਤਿਹਾਸ ਅਸੀਂ ਪੜ੍ਹਦੇ ਹਾਂ ਜਿਹਦੇ ਕਈ ਪ੍ਰੂਫ ਵੀ ਸਾਡੇ ਕੋਲ ਹੈਗੇ ਆ ਉਸਨੂੰ ਕੀ ਕਿਹਾ ਜਾਂਦਾ ਹੈ ਉਸਨੂੰ ਇਤਿਹਾਸ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ। ਤੇ ਇੱਥੇ ਅਸੀਂ ਵੇਖਦੇ ਹਾਂ ਕਿ ਜਿਹੜਾ ਇਤਿਹਾਸ ਉਹ ਉਸ ਦੀਆਂ ਕਿਸਮਾਂ ਕਿੰਨੀਆਂ ਹੈ। ਹਿਸਟਰੀ ਦੀਆਂ ਤਿੰਨ ਕਿਸਮਾਂ ਹੈ ਇਤਿਹਾਸ। ਇਤਿਹਾਸ ਦੀਆਂ ਕਿਸਮਾਂ ਜੋ ਇਤਿਹਾਸ ਹੈ ਉਹ ਕਿੰਨੇ ਪ੍ਰਕਾਰ ਕਾ ਹੋਤਾ ਹੈ। ਤੋ ਫਸਟ ਇਤਿਹਾਸ ਯਹਾਂ ਪਰ ਹਮ ਕਹਤੇ ਹੈ ਕਿ ਜਿਸੇ ਹਮ ਕਹਤੇ ਹੈ ਪ੍ਰਾਗ ਇਤਿਹਾਸ। ਪ੍ਰਾਗ ਇਤਿਹਾਸ ਪਹਿਲਾ ਇਤਿਹਾਸ ਆਪਣਾ ਹੈ ਪ੍ਰਾਗ ਇਤਿਹਾਸ ਮਤਲਬ ਪ੍ਰੀ ਹਿਸਟਰੀ ਜਿਸੇ ਹਮ ਪ੍ਰੀ ਹਿਸਟਰੀ ਕੇ ਨਾਮ ਸੇ ਵੀ ਜਾਣ ਸਕਤੇ ਹੈ। ਦੂਜੇ ਤਰ੍ਹਾਂ ਦਾ ਇਤਿਹਾਸ ਸਾਡੇ ਕੋਲ ਰਹੂਗਾ ਅੱਧ ਇਤਿਹਾਸ। ਪ੍ਰਾਗ ਇਤਿਹਾਸ ਜਿਵੇਂ ਕਿ ਮੈਂ ਹੁਣੇ ਦੱਸਿਆ ਕਿ ਜਦੋਂ ਲਿਖਤੀ ਕਲਾ ਨਹੀਂ ਸੀ ਉਸ ਟਾਈਮ ਦਾ ਇਤਿਹਾਸ ਪ੍ਰਾਗ ਇਤਿਹਾਸ ਵਿੱਚ ਆ ਜਾਂਦਾ ਜਦੋਂ ਆਦਿ ਮਾਨਵ ਪੱਥਰਾਂ ਦਾ ਯੂਜ ਕਰ ਰਿਹਾ ਸੀ। ਦੂਜੇ ਨੰਬਰ ਤੇ ਆ ਜਾਂਦਾ ਅੱਧ ਇਤਿਹਾਸ। ਅੱਧ ਇਤਿਹਾਸ ਮੀਨ ਪ੍ਰੋਟੋ ਹਿਸਟਰੀ ਜਿਹੜਾ ਕਿ ਪੂਰੀ ਤਰ੍ਹਾਂ ਨਾਲ ਇਤਿਹਾਸ ਨਹੀਂ ਹੈ। ਇਸ ਦਾ ਮਤਲਬ ਕੀ ਹੋਇਆ ਕਿ ਮਨੁੱਖ ਕੋਲ ਰਾਈਟਿੰਗ ਤਾਂ ਆ ਚੁੱਕੀ ਸੀ, ਲਿਪੀ ਹੈਗੀ ਸੀ ਉਹਦੇ ਕੋਲ, ਪਰ ਉਹ ਲਿਪੀ ਅਜਿਹੀ ਹੈ ਜਿਹੜੀ ਆਪਾਂ ਪੜ੍ਹ ਨਹੀਂ ਸਕੇ ਅੱਜ ਤੱਕ, ਜਿਵੇਂ ਕਿ ਸਿੰਧੂ ਘਾਟੀ ਦੇ ਅਵਸ਼ੇਸ਼ ਸਾਨੂੰ ਮਿਲੇ ਹੈ ਤੇ ਉਸ ਤੇ ਜਿਹੜਾ ਅਭਿਲੇਖ ਲਿਖੇ ਹੋਏ ਆ ਉਹ ਭਾਸ਼ਾ ਅੱਜ ਤੱਕ ਨਹੀਂ ਪੜ੍ਹੇਗੀ, ਇਸ ਲਈ ਇਹਨੂੰ ਕਿਸ ਕੈਟਾਗਰੀ 'ਚ ਰੱਖਤਾ ਅੱਧ ਇਤਿਹਾਸ ਵਿੱਚ। ਤੀਜੇ ਤਰ੍ਹਾਂ ਦਾ ਇਤਿਹਾਸ ਅਸੀਂ ਇਹਨੂੰ ਇਤਿਹਾਸ ਹੀ ਮੰਨ ਲੈਂਦੇ ਹਾਂ ਤੇ ਇਸ ਇਤਿਹਾਸ ਦੇ ਵਿੱਚ ਲਿਖਤੀ ਕਲਾ ਸੀ ਤੇ ਇਸਦੇ ਕਈ ਪ੍ਰਮਾਣ ਵੀ ਜਿਹੜੇ ਹੈ ਮਿਲੇ ਹੈ, ਜਿਵੇਂ ਕਿ ਆਪਣੇ ਧਾਰਮਿਕ ਗ੍ਰੰਥ ਹੈ ਜਾਂ ਜਿਹੜੇ ਰਾਜਿਆਂ ਦੇ ਦਰਬਾਰ ਵਿੱਚ ਜਿਹੜੀ ਬੁੱਕਸ ਲਿਖੀ ਗਈ, ਯਾਤਰੀਆਂ ਦੇ ਅਕਾਊਂਟਸ ਹੈਗੇ ਹੈ, ਤਾਂ ਇਸ ਤਰ੍ਹਾਂ ਦੇ ਸਾਰੇ ਇਤਿਹਾਸ ਜਿਹੜਾ ਲਿਖਤੀ ਰੂਪ ਵਿੱਚ ਸਾਡੇ ਕੋਲ ਮੌਜੂਦ ਹੈ ਉਹ ਕੀ ਹੈ ਇਤਿਹਾਸ। ਤੇ ਇਤਿਹਾਸ ਦੀਆਂ ਤਿੰਨ ਕਿਸਮਾਂ ਹੈ। ਹੁਣ ਇਤਿਹਾਸ ਆਪਣਾ ਇੰਨਾ ਲੰਮਾ ਚੌੜਾ ਹੈ ਕਿ ਇਸ ਨੂੰ ਸਮਝਣ ਲਈ ਵੀ ਇਤਿਹਾਸਕਾਰਾਂ ਨੇ ਇਹਨੂੰ ਤਿੰਨ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ। ਇੱਥੇ ਆਪਾਂ ਕਰਾਂਗੇ ਕਾਲ ਦੇ ਅਨੁਸਾਰ ਇਤਿਹਾਸ ਦੀ ਵੰਡ। ਕਾਲ ਦੇ ਅਨੁਸਾਰ ਇਤਿਹਾਸ ਦੀ ਵੰਡ। ਕਾਲ ਦੇ ਅਨੁਸਾਰ ਇਤਿਹਾਸ ਦੀ ਵੰਡ ਕਿੰਨੇ ਭਾਗਾਂ ਵਿੱਚ ਕੀਤੀ ਗਈ ਹੈ। ਕਾਲ ਦੇ ਅਨੁਸਾਰ ਜੇ ਅਸੀਂ ਵੇਖੀਏ ਤਾਂ ਇਤਿਹਾਸ ਦੀ ਵੰਡ ਇਹ ਵੀ ਤਿੰਨ ਭਾਗਾਂ ਵਿੱਚ ਕੀਤੀ ਗਈ ਹੈ। ਕਾਲ ਦੇ ਅਕੋਰਡਿੰਗ ਵੀ ਇਤਿਹਾਸ ਦੀ ਵੰਡ ਜਿਹੜੀ ਹੈ ਤਿੰਨ ਭਾਗਾਂ ਦੇ ਵਿੱਚ ਕੀਤੀ ਗਈ ਹੈ। ਇਤਿਹਾਸ ਕਾਲ ਦੇ ਅਕੋਰਡਿੰਗ ਜਿਹੜਾ ਇਤਿਹਾਸ ਹੈ ਉਹ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ। ਨੰਬਰ ਇੱਕ ਪਹਿਲਾ ਆ ਜਾਂਦਾ ਹੈ ਪ੍ਰਾਚੀਨ ਕਾਲ। ਪ੍ਰਾਚੀਨ ਕਾਲ ਪਹਿਲੇ ਨੰਬਰ ਤੇ ਆ ਗਿਆ ਜੀ ਪ੍ਰਾਚੀਨ ਕਾਲ। ਤੇ ਪ੍ਰਾਚੀਨ ਕਾਲ ਨੂੰ ਇਨਸੈਂਟ ਏਜ ਵੀ ਕਿਹਾ ਜਾਂਦਾ ਹੈ, ਮਤਲਬ ਜਿਹੜਾ ਪੁਰਾਣਾ ਏਜ ਹੈ ਇਹ ਚੱਲਦਾ ਆਪਣੇ ਕੋਲ ਸ਼ੁਰੂਆਤ ਤੋਂ ਲੈ ਕੇ, ਮਤਲਬ ਆਪਾਂ ਇੱਥੇ ਲਈ ਦੇਖ ਸਕਦੇ ਹਾਂ ਕਿ ਆਦਿ ਮਾਨਵ ਤੋਂ ਲੈ ਕੇ ਆਦਿ ਮਾਨਵ ਸ਼ੁਰੂਆਤ ਦੇ ਵਿੱਚ ਇਤਿਹਾਸ ਆਪਣਾ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਆਦਿ ਮਾਨਵ ਤੋਂ ਸਟਾਰਟ ਜਿਹੜਾ ਇਤਿਹਾਸ ਹੁੰਦਾ। ਪ੍ਰਾਚੀਨ ਕਾਲ ਜਿਹੜਾ ਹੈ ਸਾਡਾ ਸ਼ੁਰੂ ਤੋਂ ਇੱਥੇ ਲਿਖ ਸਕਦੇ ਹਾਂ ਜਾਂ ਫਿਰ ਆਦਿ ਮਾਨਵ ਤੋਂ। ਆਦਿ ਮਾਨਵ ਤੋਂ ਲੈ ਕੇ 750 ਈਸਵੀ ਤੱਕ ਦਾ ਇਤਿਹਾਸ ਅਸੀਂ ਕਿਸ ਵੀ ਰੱਖਦੇ ਹਾਂ ਪ੍ਰਾਚੀਨ ਕਾਲ ਦੇ ਵਿੱਚ ਰੱਖਦੇ ਹਾਂ। ਇਸ ਕਾਲ ਦੇ ਵਿੱਚ ਕੀ ਸੀ, ਸਾਰੇ ਦੇ ਸਾਰੇ ਰਾਜਾ ਜਿਹੜੇ ਹਿੰਦੂ ਹੁੰਦੇ ਸੀ, ਇਸ ਲਈ ਇਸ ਨੂੰ ਵਿਲੀਅਮ ਜੋਨਸ ਨੇ ਹਿੰਦੂ ਕਾਲ ਦੇ ਨਾਂ ਨਾਲ ਵੀ ਪੁਕਾਰਿਆ ਹੈ। ਇੱਥੇ ਇੰਪੋਰਟੈਂਟ ਕੁਐਸਚਨ ਕਿਹੜਾ ਆਪਣਾ ਬਣ ਗਿਆ, ਇੱਕ ਤਾਂ ਇਹ ਬਣ ਗਿਆ ਕਿ ਕਾਲ ਦੇ ਅਨੁਸਾਰ ਇਤਿਹਾਸ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਕਾਲ ਦੇ ਅਨੁਸਾਰ ਇਤਿਹਾਸ ਜਿਹੜਾ ਤਿੰਨ ਭਾਗਾਂ ਵਿੱਚ ਵੰਡਿਆ ਗਿਆ। ਪਹਿਲਾ ਆ ਗਿਆ ਪ੍ਰਾਚੀਨ ਕਾਲ, ਤੇ ਜਿਹੜਾ ਪ੍ਰਾਚੀਨ ਕਾਲ ਹੈ ਇਸ ਨੂੰ ਹੋਰ ਕਿਸ ਨਾਂ ਨਾਲ ਜਿਹੜਾ ਜਾਣਿਆ ਜਾਂਦਾ ਹੈ। ਪ੍ਰਾਚੀਨ ਕਾਲ ਨੂੰ ਹਿੰਦੂ ਕਾਲ ਵੀ ਕਿਹਾ ਜਾਂਦਾ ਹੈ। ਹਿੰਦੂ ਕਾਲ ਕਿਉਂ ਕਿਹਾ ਗਿਆ ਇਸ ਨੂੰ, ਕਿ ਇਸ ਕਾਲ ਦੇ ਵਿੱਚ ਜਿਵੇਂ ਅਸੀਂ ਵੇਖੀਏ ਕਿ ਰਿਗਵੇਦਿਕ ਏਜ ਉਹ ਵੀ ਹਿੰਦੂ ਹੈ, ਸਿੰਧੂ ਘਾਟੀ ਦੇ ਲੋਕ ਉਹ ਵੀ ਹਿੰਦੂ ਸੀ, ਉਸ ਤੋਂ ਬਾਅਦ ਫਿਰ ਜਿਵੇਂ ਕਿ ਮੌਰੀਆ ਕਾਲ ਹੈ ਜਾਂ ਗੁਪਤ ਕਾਲ ਹੈ, ਸਾਰੇ ਦੇ ਸਾਰੇ ਪ੍ਰਾਚੀਨ ਕਾਲ 'ਚ ਆ ਕੇ ਸਾਰੇ ਸ਼ਾਸਕ ਕਿਹੜੇ ਹਿੰਦੂ ਹੈ, ਇਸ ਲਈ ਇਸ ਨੂੰ ਹਿੰਦੂ ਕਾਲ
विलियम जोन्स ने इस नूं किया। दूजे नंबर ते आ गया अपना मध्यकाल। मध्यकाल मध्यकाल जिहड़ा है दूजे नंबर ते आपां वेखदे हां मध्यकाल नूं, ते जिहड़ा मध्यकाल है यह शुरू होंदा है 750 ईस्वी तों। औरंगजेब की जो मौत होंगी उदों तक इतिहासकार मनते हैं कि जिहड़ा मध्यकाल जिहड़ा सी चल रहा सी 750 एडी तो 1707 एडी। तीजे नंबर ते अपना आ गया जिहड़ा प्राचीन काल, मध्यकाल। मध्यकाल तो बाद आ गया जी आधुनिक काल। जिहड़ा मध्यकाल है इहदे विच सारे मुसलमान राजे, इसलिए इसनूं जेम्स और विलियम जोन्स जिहड़ा सी उसने किस नाम नाल जाणिया, इसनूं जिहड़ा है मुस्लिम काल भी कहा। जिवें कि प्राचीन काल नूं हिंदू काल आखता, तां मध्यकाल नूं मुस्लिम काल दे नां नाल जिहड़ा पुकारिया गया। इस तों बाद असीं वेखने आ कि जिहड़ा आधुनिक काल है, आधुनिक काल, आधुनिक काल जिहड़ा औरंगजेब की मौत तो मनिया गया 1707 तो लेके 1947 तक जिहड़ा आधुनिक काल नूं जिहड़ा रख्या गया। तो अपनी इंट्रोडक्शन से इतिहास किन्ने तरह का है, किहड़ी भाषा का शब्द है, यूनानी भाषा का शब्द है, इतिहास दीआं किस्मां तिन्न है, काल के अनुसार भी जिहड़ा इतिहास नूं मतलब टाइम के रिगार्डिंग इतिहास नूं किन्ने पार्टां विच वंडिया गया, 3 पार्ट्स, प्राचीन काल, मध्यकाल अते आधुनिक काल। तो इहदे विच जो क्वेश्चन पूछा जा सकदा है कि जिहड़ा मध्यकाल है कदों तों लैके कदों तक चलिया, आधुनिक काल कदों तो लेके कदों तक जिहड़ा सी उह चलिया सी। तो इस तरह के इतिहास पूछ सकते हैं कि जिहड़ा आधुनिक काल है उहदे वे उसनों होर किस नाम नाल जाणिया जांदा है, इसनों ब्रिटिश काल भी कहा जाता है। इसनों ब्रिटिश काल क्यों कहिंदे हैं, क्योंकि इस काल में सारे अंग्रेज हैगे सी, अंग्रेजों का राज सी, इसलिए इसनों ब्रिटिश काल के नाम नाल भी जिहड़ा है जाणिया जांदा है, ब्रिटिश काल। तो इत्थे आपां वन बाय वन जिवें प्राचीन काल है, मध्यकाल है, आधुनिक काल है, इन्हां तों रिलेटेड जिहड़े इंपोर्टेंट जिहड़े टॉपिक्स हैगे आ जिन्हां विचों एग्जाम दे विच ज़्यादातर आउंदा है, उस तों रिलेटेड असीं जिहड़े सारे फैक्ट्स जिहड़े इत्थे करने। तो एक दो होर आपां इंट्रोडक्शन वेखदे हां कि जिहड़ा इंडिया है, कई बार पुछ लिया जांदा है कि इंडिया दा नां किस काल दे विच की हैगा सी, इह वी आपां जिहड़ा इत्थे वेख लैंदे हां। भारत दे बदल दे नां, भारत दे नां। हुण इत्थे असीं वेखिए कि भारत नूं इकला भारत तां नहीं कहा जांदा, इस नूं होर किस नां नाल जाणिया जांदा है। भारत दे वेखो किहड़े किहड़े नां है, एक तां इस नूं कहा जांदा है, शुरुआत दे विच इस नूं कहिंदे सी जम्बू द्वीप, जम्बू द्वीप। तो फिर इतने क्वेश्चन अपना इंपोर्टेंट बन गया कि जिहड़ा जम्बू द्वीप है उसनू किस काल दे विच कहा जांदा, शुरुआती काल में जदों धरती तो दो भागों में वंडी सी, गोडवाना लैंड ते अंगारा लैंड, उस टाइम जिहड़ा इंडियन दा द्वीप समूह सी उसनू जम्बू द्वीप कहा जांदा। तो असीं इत्थे लिख सकते हैं आदि काल जां पुराने समय विच, किस काल विच इहनू कहिंदे सी, पुराने समय विच, पुराने समय में इसनों की कहा जाता है जम्बू द्वीप। दूजा इसका नाम जिहड़ा है, एक इसका नाम जी आर्यव्रत भी है। की नाम है इसका, आर्यव्रत। भारत नूं जिहड़ा है आर्यव्रत कहा सी, ये आर्यां दा देश इसनों कहा गया, मतलब आर्यन लोग जिहड़े सी आर्यां दे नां ते, आर्यां दे नाते इसनूं की कहा गया, आर्यव्रत, जम्बू द्वीप, आर्यव्रत। इस तों इलावा भारत दा एक नां है भारतवर्ष, भारतवर्ष। भारत नूं जिहड़ा है भारतवर्ष दे नां नाल क्यों जाणिया गया, इहदे पिछे दो कंसैप्ट है। एक तां कहिंदे कि जिहड़ा शकुंतला सी उसका पोएम, मतलब दुष्यंत का पुत्र उसकी पत्नी से शकुंतला, तो दुष्यंत का पुत्र से सम्राट भरत, उसके नाते इसका नाम भरत पिया। एक कहा जाता है कि वैदिक एज में
ਭਾਰਤ ਨਾਂ ਦਾ ਇੱਕ ਕਬੀਲਾ ਰਿਹਾ ਕਰਦਾ ਸੀ, ਉਸ ਕਬੀਲੇ ਦੇ ਨਾਂ ਤੇ ਇਸਦਾ ਨਾਂ ਜਿਹੜਾ ਸੀ ਭਾਰਤ ਪਿਆ ਸੀ। ਭਾਰਤ ਵਰਸ਼ ਇਸਦਾ ਨਾਂ ਕਿਸ ਤੇ ਪਿਆ ਸੀ? ਕਬੀਲੇ ਦੇ ਨਾਂ ਤੇ। ਜਾਂ ਸਮਰਾਟ ਭਰਤ ਆਪਾਂ ਲਿਖ ਲੈਂਦੇ ਇੱਥੇ, ਸਮਰਾਟ ਭਰਤ ਦੇ ਨਾਂ ਤੇ। ਭਾਰਤ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ? ਇੱਕ ਇਸ ਨੂੰ ਇੰਡੀਆ ਵੀ ਕਿਹਾ ਜਾਂਦਾ ਹੈ, ਇੰਡੀਆ। ਇੰਡੀਆ ਨਾਂ ਇਸਦਾ ਜਿਹੜਾ ਹੈ ਇੰਡਸ ਨਦੀ ਦੇ ਨਾਂ ਤੇ ਪਿਆ, ਇੰਡਸ ਨਦੀ। ਇੰਡਸ ਨਦੀ ਦੇ ਨਾਂ ਤੇ ਇਸਨੂੰ ਜਿਹੜੇ ਬ੍ਰਿਟਿਸ਼ ਹੈਗੇ ਸੀ ਉਹ ਇੰਡੀਆ ਕਹਿੰਦੇ। ਸ਼ੁਰੂਆਤ ਵਿੱਚ ਇਸਨੂੰ ਇੰਡੋਸ ਕਿਹਾ ਜਾਂਦਾ ਸੀ, ਫਿਰ ਇੰਡਸ ਆ ਗਿਆ, ਹੌਲੀ ਹੌਲੀ ਨਾਂ ਬਦਲ ਕੇ ਇਸਦਾ ਨਾਂ ਇੰਡੀਆ ਪੈ ਗਿਆ। ਤੇ ਸਿੰਧੂ ਨਦੀ ਜਿਹੜੀ ਸੀ ਉਸਨੂੰ ਜਿਹੜੇ ਯੂਨਾਨੀ ਵਗੈਰਾ ਸੀ ਜਾਂ ਅੰਗਰੇਜ਼ ਸੀ ਉਹ ਇੰਡਸ ਨਦੀ ਕਿਹਾ ਕਰਦੇ ਸਨ, ਜਿਸ ਕਾਰਨ ਇਸਨੂੰ ਇਸਦਾ ਨਾਂ ਜਿਹੜਾ ਸੀ ਇੰਡਸ ਨਦੀ ਪੈ ਗਿਆ ਸੀ। ਇੱਕ ਇਸਨੂੰ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ, ਹਿੰਦੁਸਤਾਨ। ਭਾਰਤ ਨੂੰ ਜਿਹੜਾ ਹੈ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ। ਹਿੰਦੁਸਤਾਨ ਇਸਨੂੰ ਕਿਉਂ ਕਹਿੰਦੇ ਹੈ? ਭਾਰਤ ਦਾ ਨਾਂ ਹਿੰਦੁਸਤਾਨ ਜਿਹੜਾ ਹੈ ਇਹ ਦੇਣ ਵਾਲੇ ਸੀ ਇਰਾਨੀ ਲੋਕ। ਇਰਾਨੀਆਂ ਨੇ ਇਸਨੂੰ ਜਿਹੜਾ ਸੀ ਹਿੰਦੁਸਤਾਨ ਕਿਹਾ ਸੀ। ਇਹ ਵੀ ਸਿੰਧੂ ਨਦੀ ਦੇ ਨਾਂ ਤੇ ਹੀ ਇਸਦਾ ਨਾਂ ਪਿਆ ਸੀ। ਇਰਾਨੀ ਲੋਕ ਜਿਹੜੇ ਸਿੰਧੂ ਨੂੰ ਹਿੰਦੂ ਕਿਹਾ ਕਰਦੇ ਸਨ ਤੇ ਹਿੰਦੂ ਤੋਂ ਇਸਦਾ ਨਾਂ ਜਿਹੜਾ ਸੀ ਹਿੰਦੁਸਤਾਨ ਪੈ ਗਿਆ। ਹਿੰਦੁਸਤਾਨ ਮੀਨ ਸਿੰਧੂ ਨਦੀ ਦੇ ਆਲੇ ਦੁਆਲੇ ਰਹਿਣ ਵਾਲੇ ਹਿੰਦੁਸਤਾਨੀ ਤੇ ਉਹਨਾਂ ਦਾ ਜਿਹੜਾ ਖੇਤਰ ਹੈਗਾ ਸੀ ਉਹ ਹਿੰਦੁਸਤਾਨ। ਹੋਰ ਇਸਨੂੰ ਕੀ ਕਿਹਾ ਜਾਂਦਾ ਸੀ? ਹੋਰ ਇਸਨੂੰ ਜਿਹੜਾ ਹੈ ਗੁਪਤ ਕਾਲ ਦੇ ਵਿੱਚ ਇੰਟੂ ਵੀ ਕਿਹਾ ਜਾਂਦਾ ਸੀ। ਭਾਰਤ ਦਾ ਇੱਕ ਨਾਂ ਇੰਟੂ ਵੀ ਹੈ। ਇੰਟੂ ਕਿਸ ਕਾਲ ਵਿੱਚ ਭਾਰਤ ਨੂੰ ਕਿਹਾ ਗਿਆ? ਇੰਟੂ ਸ਼ਬਦ ਜਿਹੜਾ ਸੀ ਉਹ ਗੁਪਤ ਕਾਲ ਦੇ ਵਿੱਚ ਭਾਰਤ ਨੂੰ ਕਿਹਾ ਗਿਆ। ਇੰਟੂ ਕਦੋਂ ਕਿਹਾ ਗਿਆ? ਗੁਪਤ ਕਾਲ। ਜਿਹੜਾ ਆਰਿਆਭੱਟ ਸੀ ਉਹ ਭਾਰਤ ਨੇ ਉਸ ਟਾਈਮ ਗੁਪਤ ਕਾਲ ਵਿੱਚ ਸੀ ਤੇ ਉਸਨੇ ਭਾਰਤ ਨੂੰ ਜਿਹੜਾ ਇੰਟੂ ਕਿਹਾ ਸੀ। ਭਾਰਤ ਦਾ ਇੱਕ ਨਾਂ ਤਾਈਨਚੂ ਵੀ ਹੈ। ਤਾਈਨਚੂ ਭਾਰਤ ਨੂੰ ਗੁਪਤ ਕਾਲ ਦੇ ਦੌਰਾਨ ਹੀ ਜਦੋਂ ਮਤਲਬ ਪ੍ਰਚਾਰ ਹੋ ਰਿਹਾ ਸੀ ਮੋਰੇ ਏਜ ਦੇ ਟਾਈਮ ਜਾਂ ਜਦੋਂ ਵੀ ਮਤਲਬ ਬੁੱਧ ਧਰਮ ਆਪਾਂ ਲਿਖ ਸਕਦੇ ਹਾਂ ਇੱਥੇ ਕਿ ਜਿਹੜਾ ਬੁੱਧ ਧਰਮ ਦਾ ਪ੍ਰਚਾਰ ਜਦੋਂ ਚੀਨ ਦੇ ਵਿੱਚ ਹੋ ਰਿਹਾ ਸੀ ਉਸ ਟਾਈਮ ਇਸਨੂੰ ਤਾਈਨਚੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਬੁੱਧ ਧਰਮ ਦਾ ਪ੍ਰਚਾਰ ਚੀਨ ਵਿੱਚ ਜਿਸ ਟਾਈਮ ਬੁੱਧ ਧਰਮ ਦਾ ਪ੍ਰਚਾਰ ਹੋ ਰਿਹਾ ਸੀ ਤਾਂ ਭਾਰਤ ਨੂੰ ਚੀਨ ਵਿੱਚ ਕੀ ਕਿਹਾ ਜਾਂਦਾ ਸੀ? ਤਾਈਨਚੂ। ਇਸ ਤੋਂ ਇਲਾਵਾ ਭਾਰਤ ਦਾ ਇੱਕ ਨਾਂ ਜਿਹੜਾ ਹੋਡੂ ਵੀ ਆਇਆ, ਜਿਹੜਾ ਬਾਈਬਲ ਦੇ ਵਿੱਚ ਇਹਨੂੰ ਕਿਹਾ ਗਿਆ ਭਾਰਤ ਨੂੰ ਹੋਡੂ ਕਿਹਾ ਗਿਆ। ਹੋਡੂ ਹੋਡੂ ਕਿੱਥੇ ਕਿਹਾ ਗਿਆ ਹੈ? ਹੋਡੂ ਸ਼ਬਦ ਜਿਹੜਾ ਹੈ ਬਾਈਬਲ ਦੇ ਵਿੱਚ ਭਾਰਤ ਦਾ ਆਇਆ ਹੈ। ਹੋਡੂ ਜਿਹੜਾ ਇਸਨੂੰ ਬਾਈਬਲ ਵਿੱਚ ਕਿਹਾ ਗਿਆ। ਬਾਈਬਲ ਵਿੱਚ ਭਾਰਤ ਨੂੰ ਜਿਹੜਾ ਹੋਡੂ ਵੀ ਕਿਹਾ ਗਿਆ। ਤਾਂ ਇਹ ਸੀ ਭਾਰਤ ਦੇ ਜਿਹੜੇ ਬਦਲਦੇ ਨਾਂ, ਜਿਵੇਂ ਜੰਬੋ ਦੀਪ, ਆਰਿਆਵਰਤ, ਭਾਰਤ ਵਰਸ਼, ਇੰਡੀਆ, ਹਿੰਦੁਸਤਾਨ, ਇੰਟੂ, ਤਾਈਨਚੂ, ਇਸ ਨਾਂ ਨਾਲ ਜਿਹੜਾ ਸੀ ਭਾਰਤ ਨੂੰ ਜਿਹੜਾ ਹੈ ਜਾਣਿਆ ਗਿਆ। ਤੇ ਜਿਹੜਾ ਤਾਈਨਚੂ ਤੇ ਅੱਜ ਵੀ ਭਾਰਤ ਨੂੰ ਇੰਡੀਆ, ਭਾਰਤ ਅਤੇ ਹਿੰਦੁਸਤਾਨ ਦੇ ਨਾਂ ਨਾਲ ਜਾਣਿਆ ਜਾਂਦਾ। ਇਤਿਹਾਸ ਦੇ ਵਿੱਚ ਏਡੀ ਅਤੇ ਬੀਸੀ ਦਾ ਬਹੁਤ ਮਹੱਤਵ ਹੈ। ਏਡੀ ਅਤੇ ਬੀਸੀ ਏਡੀ ਅਤੇ ਬੀਸੀ ਕੀ ਹੈ? ਏਡੀ ਜਿਹੜਾ ਹੈ ਇਹ ਕਈ ਲੋਕ ਇਸਨੂੰ ਕਹਿੰਦੇ ਆਫਟਰ ਡੈਥ, ਮੀਨ ਈਸਾ ਮਸੀਹ ਦੀ ਡੈਥ ਤੋਂ, ਬਿਲਕੁਲ ਰੋਂਗ ਹੈ। ਇਹਦਾ ਮਤਲਬ ਹੁੰਦਾ ਹੈ ਐਨੋ ਡੋਮਿਨੀ। ਏਡੀ ਦੀ ਫੁੱਲ ਫੋਰਮ ਕੀ ਹੈ? ਐਨੋ ਡੋਮਿਨੀ। ਏਡੀ ਮਤਲਬ ਐਨੋ ਡੋਮਿਨੀ। ਇਸਦਾ ਮਤਲਬ ਹੁੰਦਾ ਹੈ ਜੀ ਈਸਵੀ ਸਨ। ਐਨੋ ਡੋਮਿਨੀ ਦਾ ਮਤਲਬ ਕੀ ਹੈ? ਈਸਵੀ ਸਨ ਲੈਟਿਨ ਭਾਸ਼ਾ ਦਾ ਸ਼ਬਦ ਹੈ ਜਿਸਦਾ ਮਤਲਬ ਹੈ ਈਸਵੀ ਸਨ।
ਇੱਥੇ ਕੁਐਸਚਨ ਆਉਂਦਾ ਜਿਹੜਾ ਐਨੋ ਡੋਮਨੀ ਜਾਂ ਏਡੀ ਹੈ ਇਸ ਨੂੰ ਹੋਰ ਕੀ ਕਿਹਾ ਜਾਂਦਾ ਹੈ? ਇਸ ਨੂੰ ਇੱਕ ਕਿਹਾ ਜਾਂਦਾ ਹੈ ਪੀਈ ਤੇ ਇੱਕ ਇਸ ਨੂੰ ਕਹਿੰਦੇ ਹੈ ਸੀਈ, ਪੀਈ ਜਾਂ ਸੀਈ। ਐਨੋ ਡੋਮਨੀ ਨੂੰ ਮੀਨ ਜਿਹੜਾ ਏਡੀ, ਏਡੀ ਕੀ ਹੁੰਦਾ ਜਿਵੇਂ ਅੱਜ ਕੱਲ 2019 ਸਨ ਜਾਂ 2020 ਸਨ ਜਿਵੇਂ ਚੱਲ ਰਿਹਾ ਤੇ ਕੀ ਚੀਜ਼ ਹੈ ਏਡੀ 2018-16 ਇਹ ਸਾਰੇ ਏਡੀ ਹੈ। ਏਡੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ? ਪੀਈ, ਪੀਈ ਮਤਲਬ ਪ੍ਰੈਜੈਂਟ ਐਰਾ ਤੇ ਸੀਈ ਦਾ ਮਤਲਬ ਕੀ ਹੈ? ਕੋਮਨ ਐਰਾ, ਕੋਮਨ ਐਰਾ। ਤੇ ਬੀਸੀ ਦਾ ਮਤਲਬ ਕੀ ਹੈ? ਬਿਫੋਰ ਕ੍ਰਿਸਟ ਮਤਲਬ ਈਸਾ ਮਸੀਹ ਦੇ ਜਨਮ ਤੋਂ ਪਹਿਲਾਂ। ਏਡੀ ਜਿਹੜਾ ਸੀ ਜਦੋਂ ਈਸਾ ਮਸੀਹ ਦਾ ਜਨਮ ਹੋਇਆ ਸੀ ਉਦੋਂ ਤੋਂ ਚੱਲ ਰਿਹਾ। ਜਿਵੇਂ ਈਸਾ ਮਸੀਹ ਦਾ ਜਨਮ 1 ਏਡੀ 'ਚ ਮੰਨਿਆ ਗਿਆ ਕਲਪਿਤ, ਤਾਂ ਹੁਣ ਜਿਹੜੇ ਹੈ 2018 ਜਾਂ 2019 ਸਾਲ ਜਾਂ 2020 ਉਸ ਤੋਂ ਅੱਗੇ 2021 ਹੋ ਜੂਗਾ। ਤੇ ਈਸਾ ਮਸੀਹ ਦਾ ਸਾਲ ਜਿਵੇਂ ਜਿਵੇਂ ਮਤਲਬ ਸਾਲ ਵੱਧਦਾ ਹੈ ਉਵੇਂ ਜਿਹੜਾ ਸਨ ਜਿਹੜਾ ਉਹ ਵੱਧ ਰਿਹਾ। ਤੇ 2020 ਜਾਂ 2019 ਸਾਲ ਇਸ ਟਾਈਮ ਜਿਹੜਾ ਈਸਾ ਮਸੀਹ ਦੇ ਜਨਮ ਨੂੰ ਹੋ ਚੁੱਕਿਆ ਹੈ। ਏਡੀ ਤੋਂ ਬਾਅਦ ਆਪਾਂ ਵੇਖਦੇ ਹਾਂ ਕਿ ਬੀਸੀ ਕੀ ਹੈ। ਬੀਸੀ, ਬੀਸੀ ਦੀ ਫੁੱਲ ਫੋਰਮ ਹੈਗੀ ਬਿਫੋਰ ਕ੍ਰਿਸਟ, ਬਿਫੋਰ ਕ੍ਰਿਸਟ ਮੀਨ ਈਸਾ ਮਸੀਹ ਦੇ ਜਨਮ ਤੋਂ ਪਹਿਲਾਂ। ਤੇ ਬੀਸੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ? ਇਸ ਨੂੰ ਇੱਕ ਕਿਹਾ ਜਾਂਦਾ ਹੈ ਬੀ ਪੀ ਈ ਮਤਲਬ ਬਿਫੋਰ ਪ੍ਰੈਜੈਂਟ ਐਰਾ, ਬਿਫੋਰ ਪ੍ਰੈਜੈਂਟ ਐਰਾ। ਪ੍ਰੈਜੈਂਟ ਐਰਾ ਮਤਲਬ ਜੋ ਇਸ ਸਮੇਂ ਕਾ ਜੋ ਕਾਲ ਚੱਲ ਰਿਹਾ ਹੈ ਪੂਰੇ ਵਰਲਡ ਕੇ ਅੰਦਰ ਇਹ ਚੀਜ਼ ਜੋ ਹੈ ਚੱਲ ਰਹੀ ਹੈ। ਇੱਕ ਹੋਰ ਇਸੇ ਹੋਰ ਕਿਸ ਨਾਮ ਸੇ ਜਾਣਿਆ ਜਾਂਦਾ ਹੈ? ਇਹ ਕਿਸ ਕੋ ਬੋਲਤੇ ਹੈ? ਬੀ ਸੀ ਈ ਜਿਸ ਕਾ ਮੀਨ ਹੈ ਬਿਫੋਰ ਕੋਮਨ ਐਰਾ, ਬਿਫੋਰ ਕੋਮਨ ਐਰਾ। ਤੋ ਯੇ ਚੀਜ਼ ਜੋ ਹੈ ਯਹਾਂ ਪਰ ਹਮ ਦੇਖਤੇ ਹੈ ਕਿ ਜੋ ਏਡੀ ਹੈ ਉਸਕਾ ਮਤਲਬ ਈਸਵੀ ਸਨ ਹੈ ਜੋ ਇਸ ਸਮੇਂ ਚੱਲ ਰਿਹਾ ਹੈ, ਔਰ ਬੀਸੀ ਜੋ ਜਿਸ ਸਮੇਂ ਸਨ ਨਹੀਂ ਚੱਲ ਰਿਹਾ ਥਾ ਉਸਸੇ ਪਹਿਲੇ ਕਾ ਜੋ ਹੈ ਵੋ ਬੀਸੀ ਕਹਿਲਾਤਾ ਹੈ। ਮਤਲਬ ਈਸਾ ਮਸੀਹ ਕੇ ਜਨਮ ਕੇ ਬਾਅਦ ਜੋ ਸਨ ਚੱਲ ਰਿਹਾ ਹੈ ਵੋ ਕਿਆ ਥਾ? ਏਡੀ, ਔਰ ਈਸਾ ਮਸੀਹ ਕੇ ਜਨਮ ਸੇ ਪਹਿਲੇ ਜੋ ਘਟਨਾਏ ਹੋਈ ਥੀ ਉਸੇ ਮਾਪਤੇ ਹੈ ਬੀਸੀ ਕੇ ਅੰਦਰ। ਜੈਸੇ ਕਿ ਯਹਾਂ ਪਰ ਫੋਰ ਐਗਜ਼ਾਮਪਲਸ ਹਮ ਦੇਖ ਲੇਤੇ ਹੈਂ ਕਿ ਜੋ ਮਾਨ ਲਓ ਯੇ ਸਮੇਂ ਰੇਖਾ ਚੱਲ ਰਹੀ ਹੈ, ਤੋ ਯਹਾਂ ਪਰ ਮਾਨ ਲਓ ਕਿ ਏਕ ਏਡੀ ਹੈ, ਏਕ ਏਡੀ ਕੇ ਅੰਦਰ ਕਿਆ ਹੁਆ? ਈਸਾ ਮਸੀਹ ਕਾ ਜਨਮ, ਈਸਾ ਮਸੀਹ ਦਾ ਜਨਮ। ਜਦੋਂ ਈਸਾ ਮਸੀਹ ਦਾ ਜਨਮ ਹੋ ਗਿਆ ਤਾਂ ਉਸ ਟਾਈਮ ਕੀ ਹੋ ਗਿਆ? ਏਡੀ ਆ ਗਿਆ। ਹੌਲੀ ਹੌਲੀ ਟਾਈਮ ਬੀਤਦਾ ਗਿਆ ਬੀਤਦਾ ਗਿਆ ਤੇ ਸਨ ਜਿਹੜਾ ਅੱਗੇ ਵੱਧਦਾ ਗਿਆ। ਮਤਲਬ ਈਸਾ ਮਸੀਹ ਦੇ ਜਨਮ ਨੂੰ 1 ਸਾਲ 2 ਸਾਲ ਤੇ ਐਵੇਂ ਕਰਦੇ ਕਰਦੇ ਮੰਨ ਲਓ 712 ਸਾਲ ਹੋ ਗਏ। ਤਾਂ ਭਾਰਤ ਦੇ ਵਿੱਚ ਪਹਿਲਾ ਮੁਸਲਿਮ ਹਮਲਾ ਕਿਸਨੇ ਕਰਤਾ? ਮੁਹੰਮਦ ਬਿਨ ਕਾਸਿਮ ਨੇ, ਮੁਹੰਮਦ ਬਿਨ ਕਾਸਿਮ ਪਹਿਲਾ ਮੁਸਲਿਮ ਹਮਲਾ ਕਿਸਨੇ ਕਰਤਾ? ਮੁਹੰਮਦ ਬਿਨ ਕਾਸਿਮ ਨੇ। ਉਸ ਤੋਂ ਬਾਅਦ ਫਿਰ ਟਾਈਮ ਬੀਤਦਾ ਗਿਆ ਬੀਤਦਾ ਗਿਆ, ਅੱਗੇ ਚੱਲ ਕੇ ਭਾਰਤ ਦੇ ਵਿੱਚ 1526 ਆ ਗਿਆ। ਤੇ 1526 ਵਿੱਚ ਕਿਹੜੀ ਘਟਨਾ ਘਟ ਗਈ? ਪਾਣੀਪਤ ਦੀ ਪਹਿਲੀ ਲੜਾਈ, ਪਾਣੀਪਤ ਦੀ ਪਹਿਲੀ ਲੜਾਈ। ਇਸੇ ਤਰ੍ਹਾਂ ਹੋਰ ਟਾਈਮ ਬੀਤਦਾ ਗਿਆ, ਇਸ ਤਰ੍ਹਾਂ ਅੰਗਰੇਜ਼ ਆ ਗਏ ਭਾਰਤ 'ਚ, ਫਿਰ 1947 ਟਾਈਮ ਆ ਗਿਆ, ਤੇ 1947 ਵਿੱਚ ਕੀ ਹੈ? ਦੇਸ਼ ਆਜ਼ਾਦ, ਦੇਸ਼ ਆਜ਼ਾਦ 1947 ਵਿੱਚ ਦੇਸ਼ ਆਜ਼ਾਦ ਹੋ ਗਿਆ। ਇਸ ਤੋਂ ਬਾਅਦ ਫਿਰ ਹੋਰ ਟਾਈਮ ਬੀਤਦਾ ਗਿਆ, ਹੁਣ ਇਸ ਟਾਈਮ 2020 ਜਾਂ 2019 ਦੇ ਨੇੜੇ ਜਿਹੜਾ ਟਾਈਮ ਆ ਗਿਆ। ਹੁਣ ਇਹ ਤਾਂ ਹੋ ਗਿਆ ਸਨ ਜਦੋਂ ਈਸਾ ਮਸੀਹ ਦਾ ਜਨਮ ਹੋਇਆ ਸੀ, ਉਸ ਤੋਂ ਬਾਅਦ ਅਸੀਂ ਡੇਟ ਮਾਪ ਲਈ। ਹੁਣ ਉਸ ਤੋਂ ਪਹਿਲਾਂ ਜਿਹੜੀਆਂ ਘਟਨਾ ਹੋਇਆ ਉਹਨੂੰ ਕਿਵੇਂ ਮਾਪਾਂਗੇ? ਉਸ ਨੂੰ ਇਸ ਤਰ੍ਹਾਂ ਮਾਪਾਂਗੇ ਜਿਵੇਂ ਕਿ ਈਸਾ ਮਸੀਹ ਦੇ ਬੈਕ ਚਲੇ ਜਾਓ ਕਿ 1 ਸਾਲ ਪਿੱਛੇ, 2 ਸਾਲ ਪਿੱਛੇ, 3 ਸਾਲ ਪਿੱਛੇ, ਕਰਦੇ ਕਰਦੇ ਜਿਵੇਂ ਕਿ ਅਸੀਂ ਵੇਖਦੇ ਹਾਂ 326 BC। ਇਹਦੇ ਨਾਲ ਆਪਾਂ ਏਡੀ ਦੀ ਬਜਾਏ ਕੀ ਲਿਖਾਂਗੇ? BC। ਤੇ 326 BC ਵਿੱਚ
ਜਿਹੜਾ ਵਿਦੇਸ਼ੀ ਹਮਲਾ ਭਾਰਤ ਤੇ ਹੋਇਆ ਸੀ ਜਿਸ ਨੂੰ ਅਸੀਂ ਕਹਿੰਦੇ ਹਾਂ ਸਿਕੰਦਰ ਦਾ ਹਮਲਾ। ਸਿਕੰਦਰ ਦਾ ਹਮਲਾ ਭਾਰਤ ਤੇ ਕਦੋਂ ਹੋਇਆ? 326 ਏਡੀ, ਮਤਲਬ ਸਿਕੰਦਰ ਦਾ ਜਿਹੜਾ ਹਮਲਾ ਸੀ ਉਹ ਕਦੋਂ ਹੁੰਦਾ ਹੈ? ਜਦੋਂ ਈਸਾ ਮਸੀਹ ਦਾ ਜਨਮ ਹੋਇਆ ਤਾਂ ਉਸ ਤੋਂ 326 ਸਾਲ ਪਹਿਲਾਂ। ਇੱਥੇ ਲੈ ਕੇ ਇੱਥੋਂ ਤੱਕ ਸਫ਼ਰ ਤੈਅ ਹੋ ਗਿਆ 2020 ਦਾ, ਇੱਥੋਂ ਲੈ ਕੇ ਇੱਥੇ ਤੱਕ ਸਫ਼ਰ ਤੈਅ ਹੋ ਗਿਆ 326 ਦਾ। ਦੋਨਾਂ ਨੂੰ ਆਪਾਂ ਪਲੱਸ ਕਰ ਦਾਂਗੇ ਤਾਂ ਕੀ ਹੋਏਗਾ ਕਿ ਜਿਵੇਂ ਕਿ 2300 ਦੇ ਕਰੀਬ ਟਾਈਮ ਆ ਜਾਏਗਾ, ਮਤਲਬ 2300 ਸਾਲ ਜਿਹੜੇ ਸੀ ਉਹ ਹੋ ਚੁੱਕੇ ਈਸਾ ਮਸੀਹ ਦੇ ਜਨਮ, ਆਪਣੇ ਸਿਕੰਦਰ ਦੇ ਹਮਲੇ ਨੂੰ। ਹੋਰ ਬੈਕ ਆ ਜਾਈਏ ਤਾਂ ਮਹਾਤਮਾ ਬੁੱਧ ਦਾ ਜਨਮ ਹੋ ਜਾਏਗਾ। ਹੋਰ ਬੈਕ ਆ ਜਾਈਏ ਤਾਂ ਜਿਵੇਂ ਕਿ 1500 BC ਆ ਗਿਆ ਇੱਥੇ, ਤੇ 1500 BC ਦੇ ਨੇੜੇ ਜਿਹੜੇ ਕੌਣ ਸੀ ਆਏ ਸੀ ਭਾਰਤ 'ਚ? ਆਰਿਆ ਲੋਕ, ਆਰਿਆ ਜਿਹੜੇ ਸੀ ਭਾਰਤ 'ਚ। ਉਸ ਤੋਂ ਹੀ ਪਹਿਲਾਂ ਦੀ ਘਟਨਾ ਹੋਰ ਬੈਕ ਵਿੱਚ ਆ ਜਾਏਗੀ ਜਿਵੇਂ ਕਿ 3227 BC। 3227 BC ਜਿਵੇਂ ਕਿ ਇਤਿਹਾਸਕਾਰ ਮੰਨਦੇ ਆ ਕਿ ਸ਼੍ਰੀ ਕ੍ਰਿਸ਼ਨ ਦਾ ਜਨਮ ਹੋਇਆ ਸੀ, ਕ੍ਰਿਸ਼ਨ ਦਾ ਜਨਮ। ਤੇ ਹੁਣ ਇੱਥੋਂ ਲੈ ਕੇ ਇੱਥੋਂ ਤੱਕ 2020 ਸਾਲ ਹੋ ਗਏ, ਇੱਥੋਂ ਲੈ ਕੇ ਇੱਥੇ ਤੱਕ ਜਿਹੜਾ ਹੈ 3227 ਸਾਲ ਹੋ ਗਏ। ਤਾਂ ਇਹਨਾਂ ਨੂੰ ਦੋਨਾਂ ਨੂੰ ਪਲੱਸ ਕਰ ਦਾਂਗੇ ਤਾਂ ਸਾਲ ਆ ਜਾਏਗਾ 5200, ਮਤਲਬ 5200 ਦੇ ਕਰੀਬ। ਤੇ 5200 ਦੇ ਕਰੀਬ ਜਿਹੜਾ ਟਾਈਮ ਆ ਗਿਆ ਇਹ ਕੀ ਹੈ? ਇਹ ਕ੍ਰਿਸ਼ਨ ਦੇ ਜਨਮ ਦਾ ਟਾਈਮ ਹੈ। ਤੇ ਇਸ ਤਰ੍ਹਾਂ ਅਸੀਂ AD ਅਤੇ BC ਨੂੰ ਜਿਹੜਾ ਮਾਪ ਸਕਦੇ ਹਾਂ। ਤੇ ਇਸ ਲੈਕਚਰ ਵਿੱਚ ਅਸੀਂ ਜਿਹੜਾ ਹੈ ਆਪਣਾ ਫਸਟ ਲੈਕਚਰ ਦੇ ਵਿੱਚ ਸਿਰਫ ਇੰਟਰੋਡਕਸ਼ਨ ਆਪਾਂ ਇਤਿਹਾਸ ਨਾਲ ਕੀਤੀ, ਹੁਣ ਟੋਪਿਕ ਜਿਹੜੇ ਨੈਕਸਟ ਆਪਣੇ ਸਟਾਰਟ ਹੋਣ ਜਾ ਰਿਹਾ ਜਿਵੇਂ ਕਿ ਆਪਾਂ ਕਰ ਸਕਦੇ ਹਾਂ ਜਿਵੇਂ ਪ੍ਰਾਚੀਨ ਕਾਲ ਹੈ, ਮੱਧ ਕਾਲ ਹੈ ਤੇ ਆਧੁਨਿਕ ਕਾਲ ਹੈ। ਕੋਈ ਵੀ ਆਪਾਂ ਕਾਲ ਜਿਹੜਾ ਸਟਾਰਟ ਕਰ ਸਕਦੇ ਹਾਂ, ਤਾਂ ਆਪਾਂ ਸਟਾਰਟ ਕਰਾਂਗੇ ਮੱਧ ਕਾਲ ਤੋਂ। ਕੋਈ ਜ਼ਰੂਰੀ ਨਹੀਂ ਕਿ ਆਪਾਂ ਪ੍ਰਾਚੀਨ ਹੀ ਸ਼ੁਰੂ ਕਰਨਾ ਜਾਂ ਆਧੁਨਿਕ ਕਰਨਾ ਜਾਂ ਮੱਧ, ਕੋਈ ਵੀ ਤਿੰਨਾਂ ਵਿੱਚੋਂ ਆਪਾਂ ਕੋਈ ਵੀ ਸ਼ੁਰੂ ਕਰ ਸਕਦੇ ਹਾਂ। ਤਾਂ ਨੈਕਸਟ ਲੈਕਚਰ ਵਿੱਚ ਆਪਾਂ ਜਿਹੜਾ ਮੱਧ ਕਾਲ ਦੇ ਬਾਰੇ ਜਾਣਕਾਰੀ ਲੈ ਕੇ ਆਵਾਂਗੇ।